गुस्सा मैं आ गया कि साड़ी हालत ये बना दी थी कि ऐसी जिस साड़ा ये हालत हो गया कि ऐसी सारे एवो किने जा रहे। मनमोहन सिंह ने, डॉक्टर मनमोहन सिंह ने दुनिया च सिखां दा नाम दोबारा कह दिया, एक रियलिटी है हिंदुस्तान। मैं उन्हें सिख करके नहीं कहता, उन्हें अपनी विद्वता नाल, अपनी ईमानदारी नाल, मेहनत नाल, और साडे वर्गे सियासतदान जिहड़े बोलणों नहीं हटदे, डॉक्टर मनमोहन सिंह बोलदा ही नहीं, वह नहीं बोलता, बहुत घट बोलते हैं। अब मैं तुम्हें अज की गल सुना, मैंने नहीं पता की होगा, अच्छे अमृतसर शाम आना है। कांग्रसी मित्र साढ़ा एक उत्थे बड़ा वह काम है, गवर्नर हाउस तुरे करना, इधर तुरे करना, वह फोन करता है, मैं भी बैठा अवतार सिंह बराड़ को, बराड़ साहब असं सीटा पुछनिया भी कि सीटा हो गई, अवतार बराड़ को करता क्योंकि विच हों दिल्ली बैठा, असं पूछा भी किमें हैं कि सीटा हो गई, साढ़े फरीदकोट कहड़ा आ रहा, वो जो गल करी जाने, वो कहते वो तो छोड़ो, डॉक्टर मनमोहन सिंह जी आते हैं, बराड़ साहब थोड़ा नाम पवा दें जिन्होंने उत्थे स्वागत करना। मैं बराड़ को आख्या धर्म स्थान पर आ रहा, आप लैना जाके, वो नहीं जी तुम दसो, मैं फार्म मैं 25 कार्ड बनवा सकता है। हूँ कि पोलीटिकल बंदा कहता डॉक्टर मनमोहन सिंह के दर्शन न करा। अगले दिन मनमोहन सिंह का लग गया कि मैं किसी पोलीटिकल पार्टी के लीडर नहीं मिलना, मैं किसी सरकारी फंक्शन च नहीं आ रहा, मैं सिर्फ गुरु का शुकराना कर आ रहा, मैं सुखिया से जो मैं बच गया, मैं हरिमंदर साहब जाऊँ, मैं तो मेरी वोटी ने रात को आना, सवेरे मत्था टेक के असं उदे मुड़ जाना, कोई मीटिंग किसी को नहीं मिलना, साढ़े वर्गे लगे रहते नेड़े जाओ। लेकिन यह अवस्था साड़ी, एक मनमोहन सिंह वर्गे बंदे नूं काबल नूं प्रधानमंत्री बना देना, ये सोनिया गांधी की एक सियाणप सी, और अज दुनिया दे विच हुण अज तो 7 दिन बाद अज दुनिया च 4 बड़े खतरे है। एक बहुत बड़ा खतरा है वर्ल्ड क्राइसिस जिहनूं कहिंदे इकनोमिक क्राइसिस, 30 साल बाद वापरिया, गंभीर उहदी लक्षण है। इन्हें पता नहीं किन्ने देश तोड़ देने, किन्नी सरकारां चलनियां, आर्थिकता लड़खड़ा गई, सब कुछ विकी जांदा अमरीका मुल्का, बहुत वड्डा आर्थिक क्राइसिस है। अज दुनिया च किन्ने देश इहदे इधर उधर होणगे, इह वेखण वाली गल, क्योंकि जदों इह आर्थिक वाइपर कई सरकारां टुट जां उलट जांदियां, कई देश इधर उधर, कई तां जंगां लगदियां, अफगानिस्तान, इराक, ईरान, यह सब उहदियां निशानियां। सो इस करके एक तो बहुत बड़ा खतरा, दूसरा उड्डा ही वड्डा खतरा, एक दुनिया के फैसले यूएनओ करे, जिवें मैं तुहानूं इत्थे कहा सी कि साडे सियाणे लोकां ने विधान बनाता कि विधान पार्लीमेंट असैंबलियां च बह के फैसला, दुनिया च यूएनओ करदी सी, लेकिन अमरीका ने यूएनओ यूएनओ दीआं तज्जियां उड़ा के कदे राज जा वड़िया, कदे किते जा वड़िया। अज दुनिया च टैररिज्म फैल रहा है, सारी दुनिया का एक मुद्दा बनता जाता है, और एक खतरनाक मुद्दा साडे गुआंढ बनी जाती है, इस्लामिक जहाद, इस्लामिक जहाद, जिवें इत्थे पिंडरां वाले ने धार्मिक जहाद सिखां दा खड़ा कीता सी, अज बिन लैडन होने इस्लाम नूं वरत के, इस्लाम नूं क्रिश्चियन लड़ा के, यूरोप नाल लड़ा के, वर्ल्ड दे विच टैररिज्म दे रहे मसले हल करना चाहुंदे, असीं बैठे हां विचाले, असीं बैठे हां इस्लाम ते चित्र यूरोप दे विचाले बैठे हां, साडी होंद नूं 4 फिर अटैक होना, जिहड़े साडे बंबे हुंदे आ हुंदे आ, उह साडे वी इत्थे जहाज पड़काउण दीआं कोशिशां है। इह साडी गवर्नमेंट ने साडा काम, साडे देशवासियां दा काम है कि असीं धार्मिक फट ना पैण दईए, इह जहाज जूद नहीं चलदे। लेकिन अज जिहड़ी पोजीशन है साडी, ਇਹ ਟੈਰਰਿਜ਼ਮ ਦੁਨੀਆ ਦਾ ਖਤਰਾ ਬਣਿਆ, ਸਾਡੀ ਮੰਗ ਹੈ ਕਿ ਟੈਰਰਿਜ਼ਮ ਨਹੀਂ ਹੱਲ, ਯੂਐਨਓ ਨੂੰ ਅੱਜ ਉਹ ਬਣਾਏ, ਯੂਐਨਓ ਪੁਰਾਣੀ ਹੈ, ਜਿਹੜੇ 45 ਜਿਹੜੇ ਬੰਦੇ ਜਿੱਤੇ ਸਨ, 5 ਦੇਸ਼ ਵਰਲਡ ਵਾਰ ਜਿੱਤੇ, ਸੈਕਿੰਡ ਵਰਲਡ ਵਾਰ, ਉਹਨਾਂ ਨੇ ਬਣਾ ਲਈ, ਅਸੀਂ ਸਿਰਫ ਮੈਂਬਰ ਹਾਂ, ਸਾਡੇ ਕੋਲ ਕੋਈ ਅਧਿਕਾਰ ਨਹੀਂ, 5 ਦੇਸ਼ਾਂ ਕੋਲ ਅਧਿਕਾਰ ਹੈ। ਅੱਜ ਦੁਨੀਆ ਮੰਗ ਕਰਦੀ ਹੈ ਕਿ ਅੱਜ 200 ਤੋਂ ਉੱਤੇ ਮੈਂਬਰ ਹੈ, ਅਸੀਂ ਉਹਨਾਂ ਦੇ, ਉਹਦੇ 'ਚ ਹਿੰਦੁਸਤਾਨ ਚਾਹੀਦਾ, ਉਹਦੇ 'ਚ ਜਰਮਨ ਚਾਹੀਦਾ ਹੈ, ਇਹ ਔਰ ਇਹਦੇ ਵਿੱਚ ਚਾਈਨਾ ਪਹਿਲਾਂ ਹੀ ਆਲਰੇਡੀ ਹੈ, ਇਹਦੇ ਵਿੱਚ ਬੈਲਜੀਅਮ ਚਾਹੀਦਾ, ਸਾਊਥ ਅਫਰੀਕਾ ਚਾਹੀਦਾ ਹੈ, ਇਹ ਦੇਸ਼ ਜਿਹੜੇ ਵੱਡੇ ਉਸਰ ਕੇ ਅੱਗੇ ਆ ਰਹੇ ਨੇ, ਇਹਨਾਂ ਦੇਸ਼ਾਂ ਨੂੰ ਉੱਥੋਂ ਦੀ ਸਿਕਿਉਰਿਟੀ ਕੌਂਸਲ ਦੇ ਮੈਂਬਰ ਬਣਾਓ, ਔਰ ਡੈਮੋਕਰੈਟ ਫੰਕਸ਼ਨ ਕਰੋ। ਇਹ ਨਹੀਂ ਕਿ ਜੋ ਅਮਰੀਕਾ ਨਹੀਂ ਚਾਹੁੰਦਾ ਨਹੀਂ ਹੁੰਦਾ ਦੁਨੀਆ 'ਚ, ਇਹ ਨਹੀਂ ਹੋਣਾ ਚਾਹੀਦਾ, ਡੈਮੋਕਰੈਟ ਤਰੀਕੇ ਨਾਲ, ਟੈਰਰਿਜ਼ਮ ਨਾਲ ਨਹੀਂ, ਤਾਂ ਬੰਬਾਂ ਅਤੇ ਬੰਦੂਕਾਂ ਤੋਪਾਂ ਨਾਲ ਨਹੀਂ ਮਸਲੇ ਹੱਲ ਹੋਣੇ, ਮਸਲੇ ਹੱਲ ਕਰੋ, ਬਹਿ ਕੇ ਸਾਰੇ ਦੇਸ਼ਾਂ ਦੇ ਮੁਖੀ ਡਿਸਕਸ਼ਨ ਕਰੋ। ਆ 1 ਤਰੀਕ ਨੂੰ ਹੋ ਰਹੀ ਆ, ਪਹਿਲੇ ਮਸਲੇ 'ਤੇ ਆਰਥਿਕ ਕ੍ਰਾਈਸਿਸ 'ਤੇ, ਸਾਡਾ ਪ੍ਰਧਾਨ ਮੰਤਰੀ ਬਿਮਾਰ ਹੋਣ ਦੇ ਬਾਵਜੂਦ ਵੀ ਉਹਨੂੰ ਸੱਦਿਆ ਜਾ ਰਿਹਾ, 20 ਦੁਨੀਆ ਦੇ ਲੀਡਰ ਇਕੱਠੇ ਹੋ ਰਹੇ ਆ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿਹਾ ਜਾ ਰਿਹਾ ਬਿਮਾਰ ਹੋਣ ਦੇ ਬਾਵਜੂਦ ਵੀ ਆਓ, ਕਿਉਂ? ਕਿਉਂਕਿ ਇਸ ਵਕਤ ਅਗਰ ਦੁਨੀਆ 'ਚੋਂ ਕਿਸੇ ਦੀ ਇਕੋਨਮੀ ਬਚੀ ਹੈ ਅਤੇ ਖੜ ਗਈ, ਉਹ ਇੰਡੀਆ। ਚਾਈਨਾ ਜਿਹਨੂੰ ਅਸੀਂ ਸਮਝਦੇ ਸੀ ਬੜਾ ਸਟਰੋਂਗ ਹੈ, ਸਾਰਿਆਂ ਨਾਲੋਂ ਵੱਧ ਬੇਰੁਜ਼ਗਾਰੀ ਚਾਈਨਾ ਦੇ ਵਿੱਚ ਲੱਛਣ ਸ਼ੁਰੂ ਹੋ ਗਏ, ਕਿਉਂਕਿ ਸਾਰੇ ਕੈਪੀਟਲਿਸਟ ਤਰੀਕੇ ਨਾਲ, ਸਾਡੀ ਮਿਸ਼ਰਤ ਇਕੋਨਮੀ ਹੈ, ਸਾਡੇ ਇੱਥੇ ਪਬਲਿਕ ਸੈਕਟਰ ਵੀ ਆਇਆ ਸਰਕਾਰੀ ਸੈਕਟਰ ਵਾਸਤੇ, ਉਸ ਓਨਲੀ ਇੱਕ ਰਸਤਾ ਹੈ ਸਾਡੇ, ਦੂਸਰਾ ਬੀਜੇਪੀ ਦਾ ਰਸਤਾ ਹੈ। ਜਿਹੜੇ ਬੰਦੇ 2 ਵੋਟਾਂ ਤੋਂ ਮਸਜਿਦ ਢਾ ਕੇ ਪਾਰਲੀਮੈਂਟ ਤੱਕ ਆਏ ਹੈ, ਉਹਨਾਂ 'ਚ ਵਰਨ ਗਾਂਧੀ ਪੈਦਾ ਹੋਣਗੇ, ਉਹਨਾਂ 'ਚ ਰਾਹੁਲ ਗਾਂਧੀ ਨਹੀਂ ਪੈਦਾ ਹੋਣਾ। ਇਹ ਕੰਪੈਰੀਜ਼ਨ ਕਰਦੇ, ਉਹਨੇ ਕਾਂਗਰਸ ਦੀ ਬੋਲੀ ਬੋਲਣੀ ਸੀ, ਵਰਨ ਗਾਂਧੀ ਮੁਸਲਮਾਨਾਂ ਦੀਆਂ ਬਾਹਾਂ ਵੱਢ ਦਿਓ, ਹੱਥ ਵੱਢ ਦਿਓ, ਇਹ ਦਾੜੀਆਂ ਵਾਲੇ ਮੁੱਲਾ ਇਹ ਜਿਹੜੀ ਬੋਲੀ ਬੋਲਦਾ, ਕਿਉਂਕਿ ਬੀਜੇਪੀ ਦੀ ਬੋਲੀ,
ਉਹਨਾਂ ਦਾ ਕੰਮ ਹੈ ਨਫ਼ਰਤ ਫੈਲਾਉਣਾ ਧਰਮ ਤੇ। ਕਿਸੇ ਬੱਚੇ ਨੂੰ ਉੱਥੇ ਕਰ ਦਿਓ, ਉਹੀ ਬੋਲੀ ਬੋਲੂਗਾ। ਇਸ ਕਰਕੇ ਗੱਲ ਸਮਝਣੀ ਚਾਹੀਦੀ ਸਾਨੂੰ। ਬੀਜੇਪੀ ਦੇ ਕਿਸੇ ਲੀਡਰ ਨੇ ਅਜੇ ਤੱਕ ਉੱਥੇ ਐਕਸ਼ਨ ਨਹੀਂ ਲਿਆ। ਸਿਰਫ ਮੁਸਲਮਾਨ ਬੀਜੇਪੀ ਦੇ ਉਹ ਬੋਲ ਰਹੇ, ਲੇਕਿਨ ਉਸ ਬੰਦੇ ਨੂੰ ਜਿਹੜਾ ਬੰਦਾ ਇਹ ਕਹਿੰਦਾ ਹੈ ਕਿ ਮੇਰੇ ਖਿਲਾਫ਼ ਕੌਣ ਖੜਾ, ਅਬਦੁੱਲਾ ਅਬਦੁੱਲਾ ਹੈ, ਬੇਇੱਜ਼ਤੀ ਕਰਦਾ ਉਹਨੂੰ ਦੇਖਾ ਕੇ ਯਾਰ ਸਾਹਿਬ ਦਾਣੀਆਂ ਵਾਲੇ ਮੁੱਲੇ, ਮੁੱਲਾ ਕਹਿਣਾ ਕਿਸੇ ਨੂੰ ਜਾਂ ਸਿੱਖਣਾ ਕਹਿਣਾ ਕਿਸੇ ਨੂੰ, ਸਿੱਖ ਕਹਿਣਾ ਇੱਜ਼ਤ ਵਾਲਾ ਹੈ, ਮੌਲਵੀ ਜੀ ਕਹੋ ਇੱਜ਼ਤ ਵਾਲਾ ਹੈ, ਮੁੱਲਾ ਕਹੋ ਸਿੱਖਣਾ ਕਹੋ, ਇਹ ਕਿਸੇ ਦੀ ਅੰਦਰ ਚੋਭ ਦੇਣੀ ਹੈ, ਉਹਨੂੰ ਗਰਮ ਕਰਨਾ, ਉਹਨੂੰ ਭੜਕਾਉਣਾ। ਔਰ ਇਹ ਕੰਮ ਜਿਹੜਾ ਇੱਕ ਪਾਰਟੀ ਉਹ ਹੈ ਜਿਹੜੇ ਧਰਮ ਦੇ ਨਾਂ 'ਤੇ ਰਾਜ ਕਰਨਾ ਚਾਹੁੰਦੀ ਹੈ, ਮੇਰੀ ਇਹ ਗੱਲ ਸਮਝ ਲਓ। ਜਦੋਂ ਜਦੋਂ ਇਹ ਆਏ ਮੁੜ ਕੇ ਗੁਜਰਾਤ 'ਚ ਕਾਮਯਾਬ ਹੋਏ, ਗੁਜਰਾਤ 'ਚ ਜੋ ਕਤਲੇਆਮ ਹੋਇਆ, ਅਗਰ ਟੈਰਰਿਜ਼ਮ ਰਾਜ ਸਾਡੇ, ਮੈਂ ਪਟਿਆਲੇ ਸੀ, ਕੋਈ ਸੱਜਣ ਮਿੱਤਰ ਟੈਰਰਿਜ਼ਮ ਦੀ ਡਿਸਕਸ਼ਨ ਕਰਨਾ ਚਾਹੁੰਦੇ ਸੀ, ਮੇਰੇ ਨਾਲ ਕੀਤੀ, ਸਦਾ ਬਿਆਨ ਸਿੰਘ ਦੀ ਲਾਈਫ 'ਤੇ ਕਰਨਾ ਚਾਹੁੰਦੇ ਸੀ। ਟੈਰਰਿਜ਼ਮ ਨਹੀਂ ਮਰਿਆ ਜੀ, ਅਜੇ ਟੈਰਰਿਜ਼ਮ ਹੈ ਗੁਜਰਾਤ 'ਚ, ਜਾ ਕੇ ਵੇਖੋ, ਸੈਂਕੜੇ ਤੁਹਾਡੀ ਮਾਰ ਦਿੱਤੇ ਗਏ, ਹੁਣ ਤੁਹਾਡੀ ਇੱਜ਼ਤਾਂ ਲੁੱਟੀਆਂ ਗਈਆਂ, ਹੁਣ ਇੱਕ ਜਣਾ ਸਾਹਮਣੇ ਖੜਾ ਹੋ ਜਾਂਦਾ, ਬਿਆਨ ਦੇਣ ਤੋਂ ਲੋਕ ਕੰਬਣ ਲੱਗ ਪੈਂਦੇ ਆ, ਕਿਉਂਕਿ ਸਮਝਦੇ ਆ ਮੁੜ ਕੇ ਰਾਜ ਤਾਂ ਮੋਦੀ ਦਾ, ਫੇਰ ਮਾਰ ਦੂਗਾ, ਮਰਵਾ ਦੂਗਾ ਸਭ। ਲੋਕ ਜਿੱਥੇ ਥਰ ਥਰ ਕੰਬਦੇ ਹੁਣ ਬਿਆਨ ਦੇਣ ਤੋਂ ਭੱਜ ਜਾਂਦੇ ਹੁਣ ਅਦਾਲਤਾਂ 'ਚ, ਉਹ ਇੱਕ ਮਿਸਾਲ ਹੈ ਸਾਡੇ ਸਾਹਮਣੇ। ਆ ਪਿਛਲੇ ਦਿਨ ਕੀ ਹੋਇਆ ਉੜੀਸਾ 'ਚ, ਜੇ ਕੋਈ ਪਾਦਰੀ ਆ, ਕਈ ਇੱਕ ਦਿਨ ਸਾਡੇ ਇੱਕ ਸੈਮੂ ਬਹਿਸ ਕੀਤੀ, ਅਤੇ ਸਾਡੇ ਬਹੁਤ ਵਿਦਵਾਨ ਸੱਜਣ ਜਿਹੜੇ ਆਪਦੇ ਨੂੰ ਸਿੱਖਾਂ ਦੇ ਲੀਡਰ ਸਮਝਦੇ ਆ, ਮੈਂ ਨਾਂ ਨਹੀਂ ਲੈਣਾ ਕਿਉਂਕਿ ਗਲਤ ਹੋਜੂ, ਉਹ ਭਾਸ਼ਣ ਮੈਂ ਵੀ ਉੱਥੇ ਕੀਤਾ, ਅਤੇ ਭਾਸ਼ਣ 'ਚ ਕਹਿ ਰਹੇ ਆ ਜੇ ਉੱਥੇ ਚਾਰ ਚਰਚਾਂ ਵਾਲੇ ਪਾਦਰੀਆਂ ਦੇ ਉੱਤੇ ਯਾਰ ਬਾਹਰੋਂ ਆ ਕੇ ਧਰਮ ਇੱਥੇ ਫੈਲਾਉਂਦੇ ਆ, ਜੇ ਉਹਨਾਂ 'ਤੇ ਕੁਛ ਕਰਤਾ ਕਿਸੇ ਮੁੰਡਿਆਂ ਨੇ ਖੜੇ ਹੋ ਕੇ, ਜੇ ਉਹਨਾਂ ਦੇ ਚਰਚ ਸਾੜ 'ਤੇ, ਅਤੇ ਜੇ ਉਹਨਾਂ ਦੀਆਂ ਕੋਈ ਨਰਸਾਂ ਨੁਰਸਾਂ ਭੱਜ ਗਏ ਕਿਸੇ ਚੀਜ਼ 'ਚ, ਮਾੜੀ ਮੋਟੀ ਮੁੰਡੇ ਨੇ ਖਰਾਬ ਕਰ ਵੀ ਦਿੱਤੀ, ਇਹਨੂੰ ਕਿਉਂ ਐਡਾ ਵੱਡਾ ਨੈਸ਼ਨਲ ਇਸ਼ੂ ਬਣਾਈ ਜਾਂਦੇ? ਕਹਿੰਦੇ ਉਹ ਬਾਹਰੋਂ ਆਏ ਲੋਕ ਹੈ। ਚਲੋ ਮੈਂ ਪਹਿਲਾਂ ਬੋਲਿਆ ਸੀ ਬਾਅਦ, ਕਿਉਂਕਿ ਸੈਮੀਨਾਰ ਦਾ ਵਿਸ਼ਾ ਹੁੰਦਾ, ਰੌਲਾ ਨਹੀਂ ਪਾਉਣਾ ਚਾਹੀਦਾ। ਜਦੋਂ ਪੱਤਰਕਾਰ ਮੈਨੂੰ ਪੁੱਛਿਆ ਜੀ ਕੀ ਕਹਿੰਦੇ, ਮੈਂ ਕਿਹਾ ਜੀ ਇਹਨੂੰ ਮੁਬਾਰਕ ਦੀ ਗੱਲ, ਇਹਨੇ ਸੋਚ ਹੈ ਇਹ ਭੁੱਲ ਜਾਂਦੇ ਆ ਕਿ ਜਿਸ RSS ਨੇ ਇੱਥੇ ਕੀਤਾ ਉਹ ਤੁਹਾਨੂੰ ਅਜੇ ਤੱਕ ਸਿੱਖ ਨੂੰ ਆਜ਼ਾਦ ਨਹੀਂ ਬਣਦੇ, ਉਹ ਕਹਿੰਦੇ ਸਿੱਖ ਸਾਡਾ ਹਿੱਸਾ, ਹਿੰਦੂਆਂ ਦੇ ਸਿੱਖ ਹਿੰਦੂ ਨੇ ਅੱਜ, ਔਰ ਬੋਲਣ ਇਸ ਗੱਲ ਦੇ ਵਿੱਚ, ਇਸ ਦੇਸ਼ ਦੇ ਵਿੱਚ ਅਜੇ ਵੀ ਸਿੱਖ ਦਾ ਜਿਹੜਾ ਤੁਸੀਂ ਸਿੱਖ ਸਿੱਖ ਕਰਦੇ ਹੋ, ਤੁਹਾਡੇ ਕੋਲ ਸਿੱਖ ਮੈਰਿਜ ਐਕਟ ਹੀ ਹੈ ਨਹੀਂ ਤੁਹਾਡਾ ਆਪਣਾ, ਅਜੇ ਵੀ ਤੁਸੀਂ ਹਿੰਦੂ ਮੈਰਿਜ ਐਕਟ ਥੱਲੇ ਤੁਹਾਡੀਆਂ ਮੈਰਿਜਾਂ ਰਜਿਸਟਰ ਹੁੰਦੀਆਂ, ਮੈਂ ਖਿਲਾਫ਼ ਨਹੀਂ ਉਹਦੇ, ਲੇਕਿਨ ਤੁਸੀਂ ਕਹਿੰਦੇ ਆਈਡੈਂਟੀ, ਤੁਸੀਂ ਕਦੇ 40 ਸਾਲ 50 ਸਾਲ 'ਚ ਲੜੇ ਹੋ ਕਿ ਸਾਡੀ ਇੱਕ ਵੱਖਰੀ ਹੋਂਦ ਹੈ, ਸਾਡਾ ਇੱਕ ਫਿਰਕਾ ਹੈ, ਧਰਮ ਹੈ ਸਾਡੇ, ਮੇਰਾ ਵਿਆਹ ਹੋਇਆ ਮੇਰਾ ਵੀ ਗ੍ਰੰਥ ਸਾਹਿਬ ਨਾਲ ਹੋਇਆ, ਲੇਕਿਨ ਰਜਿਸਟ੍ਰੇਸ਼ਨ ਮੈਂ ਉਸ ਐਕਟ ਥੱਲੇ ਕਰਾਊਂਗਾ, ਕਿਉਂ? ਸਾਨੂੰ ਹਰੇਕ ਬੰਦੇ ਨੂੰ, ਚਾਹੇ ਚਾਹੇ 5 ਬੰਦੇ ਦੀ ਜਾਤੀ ਹੋਵੇ, ਉਹਨੂੰ ਅਧਿਕਾਰ ਮਿਲਣਾ ਚਾਹੀਦਾ। ਮੈਂ ਉਹਨੂੰ ਕਿਹਾ ਭੁੱਲੋ ਨਾ, ਤੁਹਾਨੂੰ ਵੀ ਉਹ ਆਜ਼ਾਦ ਨਹੀਂ ਮੰਨਦੇ, ਤੁਹਾਨੂੰ ਆਪਦਾ ਹਿੱਸਾ ਮੰਨਦੇ ਹੈ, ਇਹ ਲੜਾਈ ਤੁਹਾਡੀ ਗਲਤ ਹੈ ਹਿੰਦੂ ਸਿੱਖ ਦੀ। ਪਰ ਜੋ ਉੱਥੇ ਉੜੀਸਾ 'ਚ ਹੋਇਆ, ਬੀਜੇਪੀ ਦਾ ਅੱਧ ਸੀ ਸਰਕਾਰ ਉਸ 'ਚ, ਅੱਧ, ਅੱਜ ਜੋ ਕੁਛ ਉੜੀਸਾ ਉਹ ਛੱਡ ਕੇ ਭੱਜ ਗਿਆ, BJD ਵਾਲਿਆਂ ਨੇ ਸਮਝੌਤਾ ਤੋੜਤਾ, ਮਾਇਆਵਤੀ ਉਹਨੇ ਤੋੜਤਾ, ਜੈਲਲਤਾ ਨੇ ਤੋੜਤਾ, ਸਭ ਛੱਡ ਰਹੇ ਬੀਜੇਪੀ ਨੂੰ, ਕਿਉਂ? ਕਿਉਂਕਿ ਸਭ ਸਮਝ ਰਹੇ ਆ ਕਿ ਇਸ ਦੇਸ਼ ਨੂੰ ਧਰਮ ਦੇ ਨਾਂ 'ਤੇ ਜੇ ਹਿੰਦੁਸਤਾਨ 'ਚ ਚਲਾਉਣ ਦੀ ਕੋਸ਼ਿਸ਼ ਕਰੋਗੇ, ਇਹ ਦੇਸ਼ ਟੁਕੜੇ ਹੋ ਜਾਊਗਾ। ਤੁਸੀਂ 26 ਲੱਖ ਮੁਸਲਮਾਨ ਨੂੰ ਇਸ ਦੇਸ਼ 'ਚੋਂ ਕੱਢ ਨਹੀਂ ਸਕਦੇ। ਤੁਸੀਂ ਇਸ ਵਸਦੇ ਵਸਦੇ ਹੋਏ ਸਿੱਖਾਂ ਨੂੰ ਕਹਿ ਦਿਓ, ਇਹ ਤਾਂ ਆਪ ਹੀ ਮੰਗਦੇ ਸੀ ਕੁਝ ਹਿੱਸਾ ਸਾਨੂੰ ਅੱਡ ਦੇਸ਼ ਦੇ ਦਿਓ। 26 ਲੱਖ ਨਹੀਂ, 26 ਕਰੋੜ, 26 ਕਰੋੜ ਮੁਸਲਮਾਨਾਂ ਨੂੰ ਤੁਸੀਂ ਹਿੰਦੁਸਤਾਨ 'ਚੋਂ ਅੱਡ ਨਹੀਂ ਕਰ ਸਕਦੇ। ਜੇ ਤੁਸੀਂ ਉਹਨਾਂ ਨੂੰ ਕਹਿਣਾ ਕਿ ਇਹਨਾਂ ਨੂੰ ਹਿੰਦੂਆਂ ਦਾ ਰਾਜ ਚਾਹੀਦਾ ਦੇਸ਼ 'ਚ, ਫਿਰ ਇਹ ਤਿਆਰ ਹੋ ਜਾਓ ਕਿ ਹਿੰਦੁਸਤਾਨ ਦੇ ਵਿੱਚ ਕਈ ਪਾਕਿਸਤਾਨ ਇਸ ਦੇਸ਼ 'ਚ ਬਣਨਗੇ, UP 'ਚ ਅੱਡ ਪਾਕਿਸਤਾਨ ਬਣੂਗਾ, ਥਾਂ ਥਾਂ ਦੇ ਉੱਤੇ ਧਰਮਾਂ ਦੇ ਰਾਜ ਬਣਨਗੇ, ਜੰਮੂ ਕਸ਼ਮੀਰ 'ਚ ਅੱਡ ਬਣੂਗਾ ਦੇਸ਼। ਇਹ ਦੇਸ਼ ਨੂੰ ਤੋੜਨ ਦੇ ਮਨਸੂਬੇ ਹੈ, ਇਸ ਕਰਕੇ ਲੋਕ BJP ਨੂੰ ਹੌਲੀ ਹੌਲੀ ਛੱਡਦੇ ਜਾ ਰਹੇ। ਕਾਂਗਰਸ ਦੇ ਵਿੱਚ ਮੈਂ ਪਹਿਲੀ ਵਾਰੀ ਵੇਖ ਰਿਹਾ, ਪਹਿਲੀ ਵਾਰੀ ਹੋ ਰਿਹਾ ਕਿ ਕਾਂਗਰਸ ਦੇ ਅੰਦਰ ਲੀਡਰਾਂ ਦੇ ਘੁਟਾਲੇ ਨਹੀਂ ਹੈ, ਲੜ ਭੱਜ ਨਹੀਂ ਰਹੇ ਲੀਡਰ ਛੱਡ ਕੇ, ਕਾਂਗਰਸ 'ਚ ਪਹਿਲੀ ਵਾਰੀ ਲੀਡਰ ਆ ਰਹੇ ਇਲੈਕਸ਼ਨਾਂ ਦੇ ਦੌਰ 'ਚ। ਇਸ ਕਰਕੇ ਮੇਰੀ ਇੱਕ ਸਮਝ ਹੈ ਕਿ ਸਾਡੇ ਸਾਹਮਣੇ ਚੋਇਸ ਹੈ ਕਿ ਅਸੀਂ ਕਾਂਗਰਸ ਦੀ ਅਗਵਾਈ ਵਾਲੀ ਸਰਕਾਰ, ਕਾਂਗਰਸ ਦਾ ਮੇਰਾ ਮਕਸਦ ਕਾਂਗਰਸ ਪਾਰਟੀ ਦੇ ਉਹਨਾਂ ਬੰਦਿਆਂ 'ਚੋਂ ਮੈਂ ਬਿਲਕੁਲ ਨਹੀਂ, ਜਿਹੜੇ ਬੰਦਿਆਂ ਨੇ ਚਿੱਤ ਕੇ ਵੀ ਲੁੱਟ ਮਾਰ ਦਾ ਹੀ ਕੰਮ ਕਰਨਾ, ਲੁੱਟੀ ਜਾਂਦੇ, ਆਪਦੀ ਇੱਜ਼ਤ ਦਾ ਬਣਾਈ ਜਾਂਦੇ, ਲੋਕਾਂ ਨੂੰ ਭੁੱਲ ਜਾਂਦੇ ਆ, ਇੱਕ ਨਾ ਇੱਕ ਦਿਨ ਉਹਨਾਂ ਦਾ ਹਸ਼ਰ ਵੀ ਉਹੀ ਹੋਣਾ ਜਿਹੜਾ ਦੂਜਿਆਂ ਦਾ ਹੋਇਆ। ਪਰ ਕਿਉਂਕਿ ਕਾਂਗਰਸ ਪਾਰਟੀ ਦੀ ਆਈਡੋਲੋਜੀ ਸੈਕੂਲਰ, ਉਹ ਹਿੰਦੁਸਤਾਨ ਦੀ ਵਿਕਾਸ ਦੀ ਨਵ ਜੋ ਦੇ ਹੱਥ ਆ, ਉਹਨੂੰ ਸਾਡੇ ਸਾਰਿਆਂ ਨਾਲੋਂ ਵੱਧ ਪਤਾ। ਮੈਂ ਆਪਦੇ ਕਾਂਗਰਸ ਭਰਾਵਾਂ ਨੂੰ ਵੀ ਕਹੂੰਗਾ, ਹੁਣ ਜਦੋਂ ਅਸੀਂ ਬਠਿੰਡੇ 'ਤੇ, ਮੈਂ ਇਲੈਕਸ਼ਨ 'ਚ ਲੜਿਆ ਨਰਿੰਦਰ ਦੇ, ਕਿਉਂਕਿ ਮੇਰਾ ਇਲਾਕਾ ਆਪਦਾ ਸਾਡੇ ਪੁਰਾਣੇ ਬਠਿੰਡੇ ਵਾਲੇ, ਉਹ ਮੈਨੂੰ ਕਹਿੰਦੇ ਕਾਮਣ ਜੀ CPI ਖੜੀ ਹੈ, ਮੈਂ ਉੱਥੋਂ ਪਰਵਾਹ ਨਾ ਕਰ, CPI ਨੂੰ ਛੱਡ, CPI ਕੀ ਖੜੀ ਹੈ, ਇਹ ਪਾਰਲੀਮੈਂਟ ਜਦੋਂ ਜਿੱਤੀ ਹੈ ਭੋਰੇ ਦੀ, ਸਾਨੂੰ ਪਤਾ ਕਿ ਅਸੀਂ ਫਰੀਦਕੋਟ ਦਾ ਹਿੱਸਾ ਹੁੰਦੇ ਸੀ, ਕਿਵੇਂ ਜਿੱਤੀ ਹੈ,
मैं तेन अज भी दावे ना कहना कि लाल एक लख झंडा ले फिर जदों असी साडा